Assalamu alaikum, welcome back to my channel. Another vlog, another day. How are you? आज 6 फरवरी 2022 है और संडे का दिन है। आज काफ़ी बिजी दिन गुजरना है। हम फिलहाल स्विमिंग तो लेके चले हैं बेटे नूं, फिर कॉस्को जाना है, एक दो चीज़ें लेनिया ने और भी काफ़ी सारे काम ने। आई टेक यू अलोंग विद मी वट एवर आई डू वेर एवर आई गो। Seems like they are building something. Yeah. Do you know what's happening here? No. Don't ask me every 5 seconds. Like on my birthday when you said, "Did you find your iPad?" And then I said no. Every room I went in, you kept asking me every 5 seconds. On your birthday? Yes. No, on Christmas, yeah. Christmas. As you can see, I'm not wearing Vans. कैमरा लैके वड़ो ना तो अगों जनाब कहते हैं ना जी ना कैमरा नहीं अलाउ हैगा, वीडियो नहीं अलाउ हैगी। मतलब जोड़ा भी तुम प्रोफेसनल कैमरा होंगे हम जो मेरे को M50 हालांकि प्रोफेसनल भी नहीं है, इट जस्ट बेसिक एंट्री लैवल कैमरा, लेकिन रौला पा लेंगे कि नहीं जी नहीं तुम नहीं कर सकते है। लेकिन मोबाइल फोन के जिन्नी मर्जी वीडियो रिकॉर्ड करते रहो, वो अकल मौत नहीं है। तो एडा मतलब जाहलाना जहा ये पॉइंट ऑफ व्यू है ना, बस की दसी। स्विमिंग करा के आ गए हैं और अरेबिक वाली क्लास भी हो गई है, हम बस चाहते हैं घुट पी लिए फिर सोच हम अगे ही करना। कॉस्को वाला एक काम रह गया है, फाइनली वो भुगता आया ही है तो फिर बह के कुछ और गल्ला करते हैं। कॉस्को की एंट्रेंस तो लगता कोई मसला कश्मीर बनया पे है। ईवन एंट्रेंस तो ही हले रोड तो टर्न लिया है तो लाइन लगिया ने अंदर जाने वास्ते भी बाहर आने वास्ते भी। अल्लाह ही खैर करे। पीनट्स ने जो लैंदा हुंदा सीगा तो लास्ट टाइम इसी है तो हुण इहदी प्राइस किन्नी है 6.29। लो जी अपेरेंटली जिहड़ा ट्रैफिक सिग्नल है ना कॉस्को चो निकलदिया होया, कॉस्को चो निकलते सामने रोड से चढ़न वास्ते ट्रैफिक सिग्नल है, वो ट्रैफिक सिग्नल नहीं काम कर रहा, देयर वाज समथिंग रोंग विद इट। तो उहदी वजह तो जिहड़ी ट्रैफिक निकल रही सी ना कॉस्को की शॉपिंग दे विचों चों शॉपिंग पार्किंग दे विच्चों उन्हें जगह नहीं सी मिल रही बाहर निकलन वास्ते, तो बाहरों ट्रैफिक अंदर धड़ा धड़ा आ रही थी, उस वास्ते इत्थे जनाब घमसान का रन पड़ा हुआ था। तो जहाँ मैं दो चीज़ा लाइया सी कि मैं अंदर गया आ फ्यूल लिया आ गड्डी पार्क की, वो बड़ी मुश्किल पार्किंग लभी है, लेकिन अंदर गया तो हुण ना कदरे सुकून आ, कदरे सुकून आ, थैंक गॉड। अदरवाइज जो मैं उदों ही पेट्रोल पा के बाहर निकलने की कोशिश करता ना तो एन मुमकिन मैं हूँ तो इतने कितने फसया होना सी। अच्छा हो गया अंदर चला गया, दो जी चीज़ा लैनी सी वो भी लै हो गई और रश भी टल गया। जिदा तुम इस मुलाक चाहते हो ना अपना दिल वड्डा ही करके आने
ਵੈਦਰ ਦੇ ਹਵਾਲੇ ਨਾਲ, ਕਿਉਂਕਿ ਵੈਦਰ ਇਸ ਚੱਕਰ ਦੇ ਵੀ ਚੰਗਾ ਨਹੀਂ ਹੁੰਦਾ। ਮੈਂ ਬਦਰ ਨਹੀਂ ਕਰਦਾ ਹੈਗਾ, ਮੀਂਹ ਕਣੀਆਂ ਸਨੋ ਠੰਡ ਮੈਂ ਬਦਰ ਨਹੀਂ ਕਰਦਾ, ਬਟ ਜਿਹੜਾ ਅੱਜ ਵੈਦਰ ਆ ਨਾ, ਆਈ ਰੀਅਲੀ ਡੋਂਟ ਲਾਈਕ ਇਟ। ਮੀਂਹ ਪੈਣ ਡਿਆ ਆ, ਸਰਦੀ ਸ਼ਦੀਦ ਆ, ਔਰ ਹਵਾ ਦੇ ਜੈਕਟ ਚੱਲਣ ਡਏ ਨੇ। ਦਿਸ ਇਜ਼ ਮਾਈ ਮੋਸਟ ਲੀਸਟ ਫੇਵਰੇਟ ਵੈਦਰ, ਡੋਂਟ ਲਾਈਕ ਇਟ। ਅੱਛਾ, ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹ ਰਿਹਾ ਸੀਗਾ ਮਿਊਜ਼ਿਕ ਦੇ ਉੱਤੇ। ਤੁਸੀਂ ਜਿਹੜੀ ਵੀ ਯੂਟਿਊਬ ਦੀ ਵੀਡੀਓ ਦੇਖਦੇ ਹੋ, ਉਹਨਾਂ ਦੇ ਬੈਕਗ੍ਰਾਉਂਡ 'ਚ, ਫੋਰਗ੍ਰਾਉਂਡ 'ਚ ਤੁਹਾਨੂੰ ਮਿਊਜ਼ਿਕ ਸੁਣਨ ਨੂੰ ਮਿਲਦਾ ਆ। ਉਹ ਜਿਹੜਾ ਮਿਊਜ਼ਿਕ ਹੁੰਦਾ ਹੈ ਨਾ, ਉਹ ਤੁਸੀਂ ਕਿਤੋਂ ਵੀ ਐਵੇਂ ਐਰਾ ਗੈਰਾ ਥਾਂ ਤੋਂ ਚੁੱਕ ਕੇ ਯੂਟਿਊਬ ਦੀ ਵੀਡੀਓ ਦੇ ਵਿੱਚ ਨਹੀਂ ਪਾ ਸਕਦੇ। ਯੂਟਿਊਬ ਦਾ ਐਕਚੁਅਲੀ ਜਿਹੜਾ ਸਿਸਟਮ ਆ ਨਾ, ਉਹ ਸੋ ਸਮਾਰਟ ਹੈ ਕਿ ਅਗਰ ਤੁਸੀਂ ਇੱਦਾਂ ਕੋਈ ਅਨਲਾਈਸੈਂਸਡ ਜਾਂ ਐਸਾ ਕੋਈ ਮਿਊਜ਼ਿਕ ਆਪਣੀ ਵੀਡੀਓ ਦੇ ਵਿੱਚ ਪਾ ਕੇ ਯੂਟਿਊਬ 'ਤੇ ਅਪਲੋਡ ਕਰੋ ਨਾ, ਜਿਹਨੂੰ ਇਸਤੇਮਾਲ ਕਰਨਾ ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ ਜਾਂ ਇਜਾਜ਼ਤ ਨਹੀਂ ਹੈਗੀ, ਤੇ ਯੂਟਿਊਬ ਦਾ ਸਿਸਟਮ ਨਾ ਉਹਨੂੰ ਇੱਕ ਕਿਸਮ ਦੀ ਵਾਇਓਲੇਸ਼ਨ تسلیم ਕਰਦਾ ਆ, ਔਰ ਇਦਾਂ ਦੀਆਂ ਦੋ ਤਿੰਨ ਵਾਇਓਲੇਸ਼ਨਸ ਹੋ ਜਾਣਾ ਤੇ ਤੁਹਾਡਾ ਅਕਾਊਂਟ ਬਲੌਕ ਹੋ ਜਾਂਦਾ, ਖਤਮ ਹੋ ਜਾਂਦਾ। ਇਸ ਵਾਸਤੇ ਨਾ, ਮਿਊਜ਼ਿਕ ਤੁਸੀਂ ਕਿਹੜਾ ਆਪਣੀ ਵੀਡੀਓਜ਼ ਦੇ ਵਿੱਚ ਪਾਉਣਾ ਹੈ, ਉਹਦੇ ਵਾਸਤੇ ਨਾ ਕੁਝ ਲੈਜੀਟਿਮੇਟ ਸੋਰਸਸ ਨੇ ਜਿਨ੍ਹਾਂ ਦੇ ਉੱਤੋਂ ਹੀ ਤੁਸੀਂ ਮਿਊਜ਼ਿਕ ਲੈ ਕੇ ਆਪਣੀ ਵੀਡੀਓ ਦੇ ਵਿੱਚ ਪਾ ਸਕਦੇ ਹੋ। ਉਹਨਾਂ ਦੇ ਉੱਤੇ ਗੱਲ ਕਰਾਂਗੇ। ਡਿਫਰੈਂਟ ਕਿਸਮ ਦੇ ਰਿਸੋਰਸਸ ਅਵੇਲੇਬਲ ਨੇ ਮਿਊਜ਼ਿਕ ਵਗੈਰਾ ਲੈਣ ਵਾਸਤੇ ਯੂਟਿਊਬ ਦੀ ਵੀਡੀਓਜ਼ ਵਾਸਤੇ। ਡਿਪੈਂਡ ਕਰਦਾ ਤੁਹਾਡਾ ਬਜਟ ਕਿੰਨਾ ਹੈ। ਅਗਰ ਤਾਂ ਤੁਸੀਂ ਫ੍ਰੀ ਮਿਊਜ਼ਿਕ ਚਾਹੁੰਦੇ ਹੋ, ਉਹਦੇ ਵਾਸਤੇ ਵੀ ਰਿਸੋਰਸਸ ਅਵੇਲੇਬਲ ਨੇ। ਅਗਰ ਤੁਸੀਂ ਕੋਈ ਪੈਸੇ ਖਰਚ ਕਰਨ ਵਾਸਤੇ ਰਾਜ਼ੀ ਹੋ, ਤਾਂ ਫਿਰ ਪੇਡ ਵਰਜ਼ਨਸ ਵੀ ਹੈਗੇ ਨੇ। ਉਹਨਾਂ ਸਾਰੀਆਂ ਆਪਸ਼ਨਸ ਦੇ ਉੱਤੇ ਗੱਲ ਕਰਾਂਗੇ। ਅਗਰ ਤੁਸੀਂ ਫ੍ਰੀ ਆਪਸ਼ਨ ਨੂੰ ਕੰਸੀਡਰ ਕਰ ਰਹੇ ਹੋ, ਤੇ ਸਭ ਤੋਂ ਅੱਛੀ ਆਪਸ਼ਨ ਜਿਹੜੀ ਹੈ ਉਹ YouTube ਦੀ ਆਪਣੀ ਆਡੀਓ ਲਾਇਬ੍ਰੇਰੀ ਹੈ। ਤਾਂ ਅਗਰ ਬੇਸਿਕਲੀ ਤੁਸੀਂ YouTube 'ਚ ਆਪਣੇ ਲੌਗਇਨ ਤੇ ਆਪਣੇ ਅਕਾਊਂਟ 'ਚ ਲੌਗਇਨ ਕਰੋ, ਔਰ ਆਪਣੇ ਇੱਥੇ ਜਿਹੜਾ ਚੈਨਲ ਦਾ ਤੁਹਾਡਾ ਨਾਮ ਆ ਰਿਹਾ ਹੁੰਦਾ, ਉੱਤੇ ਕਲਿੱਕ ਦੇ ਕੇ ਨਾ ਯੂ ਕੈਨ ਗੋ ਟੂ YouTube ਸਟੂਡੀਓ। ਜਦੋਂ ਤੁਹਾਡਾ ਯੂਟਿਊਬ ਸਟੂਡੀਓ ਖੁੱਲ੍ਹ ਜਾਵੇ, ਫਿਰ ਜਿਹੜੀਆਂ ਇੱਧਰ ਸਾਈਡ ਦੇ ਉੱਤੇ ਆਪਸ਼ਨਸ ਨੇ, ਇਹਨਾਂ ਦੇ ਵਿੱਚ ਤੁਸੀਂ ਬਿਲਕੁਲ ਬੋਟਮ 'ਤੇ ਆਓ ਨਾ, ਅਤੇ ਆਡੀਓ ਲਾਇਬ੍ਰੇਰੀ ਹੁੰਦੀ ਹੈ। ਇਹਦੇ 'ਚ ਤੁਹਾਨੂੰ ਮਿਊਜ਼ਿਕ ਵੀ ਮਿਲ ਜਾਏਗਾ, ਸਾਊਂਡ ਇਫੈਕਟਸ ਵੀ ਮਿਲ ਜਾਣਗੇ, ਹੋਰ ਵੀ ਕਾਫੀ ਕੁਝ ਮਿਲ ਜਾਏਗਾ। ਹੁਣ ਇਹ ਉਹ ਰਿਸੋਰਸ ਆ ਜਿਹਦੇ 'ਤੇ ਨਾ ਪ੍ਰੀਟੀ ਮੱਚ ਹਰ ਬੰਦੇ ਦੀ ਐਕਸੈਸ ਆ। ਜਿਹੜਾ ਬੰਦਾ ਵੀ ਕੋਈ ਪੈਸੇ ਨਹੀਂ ਨਾ ਪੇ ਕਰ ਸਕਦਾ, ਉਹਦੀ ਪਹਿਲੀ ਚੁਆਇਸ ਹੁੰਦੀ ਹੈ ਕਿ ਯੂਟਿਊਬ ਦੀ ਲਾਇਬ੍ਰੇਰੀ 'ਚ ਜਾ ਕੇ ਮਿਊਜ਼ਿਕ ਲੈ ਲਿੱਤੇ ਜਾਵੇ। ਠੀਕ ਆ, ਗੁਜ਼ਾਰੇ ਲਾਇਕ ਅੱਛਾ ਮਿਊਜ਼ਿਕ ਆ, ਬਟ ਦ ਥਿੰਗ ਇਜ਼ ਐਵਰੀਬਾਡੀ ਇਜ਼ ਯੂਜ਼ਿੰਗ ਇਟ। ਅਗਰ ਤੁਸੀਂ ਆਪਣੀ ਵੀਡੀਓਜ਼ ਨੂੰ ਕੋਈ ਯੂਨੀਕਨੈਸ ਦੇਣਾ ਚਾਹ ਰਹੇ ਹੋ ਨਾ, ਉਹ ਤੁਸੀਂ ਇੱਥੇ ਨਹੀਂ ਦੇ ਸਕੋਗੇ। ਮਿਊਜ਼ਿਕ ਬਿਲਕੁਲ ਫ੍ਰੀ ਆ, ਕਿਸੇ ਕਿਸਮ ਦੀ ਕੋਈ ਕਾਪੀਰਾਈਟ ਸਟ੍ਰਾਈਕ ਨਹੀਂ ਆਉਂਦੀ, ਅਗਰ ਤੁਸੀਂ ਇੱਥੋਂ ਮਿਊਜ਼ਿਕ ਲੈ ਕੇ ਆਪਣੀ ਵੀਡੀਓਜ਼ ਦੇ ਵਿੱਚ ਪਾਉਂਦੇ ਹੋ। ਯੂਟਿਊਬ ਆਡੀਓ ਲਾਇਬ੍ਰੇਰੀ ਤੋਂ ਇਲਾਵਾ ਇੱਕ ਹੋਰ ਫ੍ਰੀ ਰਿਸੋਰਸ ਆ ਜਿਹੜਾ ਮੇਰਾ ਫੇਵਰੇਟ ਆ, ਉਹ ਹੈਗੀ ਇੱਕ ਵੈਬਸਾਈਟ ਕਾਲਡ pixabay.com। ਉਹ ਅਗਰ ਮੈਂ ਤੁਹਾਨੂੰ ਦਿਖਾ ਸਕਾਂ, ਆ ਉਸ ਵੈਬਸਾਈਟ ਦਾ ਹੋਮ ਪੇਜ ਆ। ਇਹਦੇ ਉੱਤੇ ਨਾ ਸਿਰਫ ਮਿਊਜ਼ਿਕ ਬਲਕਿ ਪਿਕਚਰ, ਵੀਡੀਓਜ਼, ਸਟਾਕ ਫੁਟੇਜ, ਲਾਈਕ ਤੁਸੀਂ ਕਿਸੇ ਰੇਲਵੇ ਸਟੇਸ਼ਨ ਦਾ ਕਲਿੱਪ ਦਿਖਾਉਣਾ ਚਾਹ ਰਹੇ ਹੋ, ਪਰ ਤੁਹਾਡੇ ਕੋਲ ਨਾ ਕਿਸੇ ਰੇਲਵੇ ਸਟੇਸ਼ਨ 'ਤੇ ਜਾਣ ਦੀ ਮਤਲਬ ਐਕਸੈਸ ਆ, ਨਾ ਤੁਹਾਡੇ ਕੋਲ ਟਾਈਮ ਆ, ਤੁਸੀਂ ਕਿਸੇ ਰੇਲਵੇ ਸਟੇਸ਼ਨ ਦਾ ਕਲਿੱਪ ਇੱਥੋਂ ਲੈ ਸਕਦੇ ਹੋ ਅਤੇ ਆਪਣੀ ਵੀਡੀਓ 'ਚ ਪਾ ਸਕਦੇ ਹੋ। ਤੁਸੀਂ ਕੁਝ ਪਿਕਚਰ ਅਗਰ ਤੁਹਾਨੂੰ ਚਾਹੀਦੀਆਂ ਨੇ, ਸਪੋਜ਼ ਲੰਡਨ ਦੇ ਘੰਟਾ ਘਰ ਦੀ ਪਿਕਚਰ ਚਾਹੀਦੀ ਹੈ, ਤੁਸੀਂ ਜ਼ਾਹਰਾ ਉੱਥੇ ਤਾਂ ਨਹੀਂ ਜਾ ਸਕਦੇ, ਤੁਸੀਂ ਇੱਥੋਂ ਲੈ ਸਕਦੇ ਹੋ ਪਿਕਚਰ ਔਰ ਆਪਣੀ ਵੀਡੀਓ 'ਚ ਉਹਨੂੰ ਯੂਜ਼ ਕਰ ਸਕਦੇ ਹੋ, ਐਬਸੋਲਿਊਟਲੀ ਫ੍ਰੀ, ਔਰ ਕਿਸੇ ਕਿਸਮ ਦੇ ਕੋਈ ਕਾਪੀਰਾਈਟ ਸਟ੍ਰਾਈਕਸ ਨਹੀਂ ਆਉਣਗੀਆਂ ਯੂਟਿਊਬ ਦੇ ਉੱਤੇ। ਤਾਂ ਇਸ ਵੈਬਸਾਈਟ ਦੇ ਉੱਤੇ ਮੈਂ ਤੁਹਾਨੂੰ ਦਿਖਾਉਂਦਾ ਹਾਂ। ਮਿਸਾਲ ਦੇ ਤੌਰ 'ਤੇ ਅਗਰ ਤੁਹਾਨੂੰ ਸਰਚ ਦੇ ਵਿੱਚ ਤੁਸੀਂ ਜਾਓ, ਬਿਫੋਰ ਦੈਟ ਉੱਤੇ ਆਪਸ਼ਨ ਨੇ, ਫੋਟੋਜ਼ ਤੁਹਾਨੂੰ ਚਾਹੀਦੀਆਂ ਨੇ, ਇਲਸਟ੍ਰੇਸ਼ਨ, ਵੈਕਟਰਸ, ਵੀਡੀਓਜ਼, ਮਿਊਜ਼ਿਕ। ਅਗਰ ਮਿਊਜ਼ਿਕ ਦੇ ਉੱਤੇ ਸਪੈਸੀਫਿਕਲੀ ਗੱਲ ਕਰੀਏ, ਤੁਸੀਂ ਆ ਮਿਊਜ਼ਿਕ 'ਤੇ ਆ ਕੇ ਆ ਡਿਫਰੈਂਟ ਟਰੈਕਸ ਪਏ ਨੇ, ਇੱਥੇ ਕਲਿੱਕ ਦਿਓਗੇ ਅਤੇ ਉਹ ਮਿਊਜ਼ਿਕ ਪਲੇ ਹੋ ਜਾਏਗਾ। ਉੱਥੋਂ ਤੁਸੀਂ ਆਈਡੀਆ ਲੈ ਸਕਦੇ ਹੋ ਕਿ ਤੁਹਾਨੂੰ ਟਰੈਕ ਪਸੰਦ ਆਉਂਦਾ ਜਾਂ ਨਹੀਂ ਆਉਂਦਾ। ਅਗਰ ਪਸੰਦ ਆ ਜਾਵੇ, ਇੱਥੇ ਕਲਿੱਕ ਦੇ ਕੇ ਅਤੇ ਉਹਨੂੰ ਡਾਊਨਲੋਡ ਕਰ ਲਓ, MP3 ਫੋਰਮੈਟ ਦੇ ਵਿੱਚ ਡਾਊਨਲੋਡ ਹੋ ਜਾਏਗਾ ਔਰ ਤੁਸੀਂ ਉਹਨੂੰ ਆਪਣੀ ਵੀਡੀਓ ਦੇ ਵਿੱਚ ਯੂਜ਼ ਕਰ ਸਕਦੇ ਹੋ। ਉਸ ਤੋਂ ਇਲਾਵਾ ਅਗਰ ਤੁਹਾਨੂੰ ਕੁਝ ਵੀਡੀਓਜ਼ ਚਾਹੀਦੀਆਂ ਨੇ, ਤੁਹਾਨੂੰ ਕੋਈ ਕਲਿੱਪ ਚਾਹੀਦਾ ਹੈ ਕਿਸੇ ਕਿਸਮ ਦਾ, ਮਿਸਾਲ ਦੇ ਤੌਰ 'ਤੇ ਲੈਟਸ ਸੇ ਲੰਡਨ ਬਿਗ ਬੈਨ, ਤੁਹਾਡੇ ਕੋਲ ਆਹ ਵੀਡੀਓਜ਼ ਆ ਗਈਆਂ ਨੇ ਮੁਖਤਲਿਫ ਕਿਸਮ ਦੀਆਂ, ਤੁਸੀਂ ਇਸ ਵੀਡੀਓ ਨੂੰ ਲੈ ਸਕਦੇ ਹੋ, ਆਪਣੀ ਵੀਡੀਓ ਦੇ ਵਿੱਚ ਇਸਤੇਮਾਲ ਕਰ ਸਕਦੇ ਹੋ, ਕਿਸੇ ਕਿਸਮ ਦੀ ਕੋਈ ਕਾਪੀਰਾਈਟ ਸਟ੍ਰਾਈਕ ਨਹੀਂ ਆਏਗੀ। ਦੈਟਸ ਦ ਬਿਊਟੀ ਆਫ ਦਿਸ ਵੀਡੀਓ, ਐਬਸੋਲਿਊਟਲੀ ਫ੍ਰੀ, ਔਰ ਕਿਸੇ ਕਿਸਮ ਦਾ ਕੋਈ ਚਾਰਜ ਨਹੀਂ, ਕਿਸੇ ਕਿਸਮ ਦੀ ਕੋਈ ਕਾਪੀਰਾਈਟ ਸਟ੍ਰਾਈਕ ਦਾ ਡਰ ਨਹੀਂ, ਬਹੁਤ ਫਸਟ ਕਲਾਸ ਫ੍ਰੀ ਰਿਸੋਰਸ। ਇਹਨੂੰ ਮੈਂ ਬਲਕਿ ਯੂਟਿਊਬ ਤੋਂ ਨਾ ਉੱਪਰ ਰੈਂਕ ਕਰਦਾ, ਕਿਉਂਕਿ ਯੂਟਿਊਬ ਵਾਲਾ ਨਾ ਥੋੜ੍ਹਾ ਜਿਹਾ ਤੁਸੀਂ ਕਹਿ ਲਓ ਕਿ ਬਹੁਤ ਹੀ ਜ਼ਿਆਦਾ ਸਟੈਂਡਰਡਾਈਜ਼ ਆ, ਹਰ ਬੰਦੇ ਦੀ ਐਕਸੈਸ 'ਤੇ ਆ ਇਹ ਜਿਹੜੀ ਚੀਜ਼ ਹੈ ਨਾ, ਇਹ 'ਚ ਬੜਾ ਪਿਆਰਾ ਸਟੱਫ ਆ, ਮਿਊਜ਼ਿਕ ਵੀ ਅੱਛਾ ਆ, ਔਰ ਆਡੀਓ, ਵੀਡੀਓ, ਪਿਕਚਰਸ, ਐਵਰੀਥਿੰਗ ਟੌਪ ਨੋਚ, ਔਰ ਸਭ ਤੋਂ ਵੱਡੀ ਗੱਲ ਕੋਈ ਸਟ੍ਰਾਈਕਸ ਨਹੀਂ ਔਰ ਐਬਸੋਲਿਊਟਲੀ ਫ੍ਰੀ। ਹੁਣ ਚੱਲਦੇ ਹਾਂ ਪੇਡ ਰਿਸੋਰਸਿਸ ਦੇ ਉੱਤੇ, ਔਰ ਇਹ ਤਿੰਨ ਪੇਡ ਰਿਸੋਰਸਿਸ ਨੇ ਜਿਹੜੇ ਮੈਂ ਆਪ ਯੂਜ਼ ਕੀਤੇ ਨੇ, ਤੁਸੀਂ ਵੀ ਇਹਨਾਂ ਦੇ ਬਾਰੇ ਸੁਣਿਆ ਹੋਇਆ ਹੋਣਾ, ਲੇਕਿਨ ਮੈਂ ਤੁਹਾਨੂੰ ਨਾ ਹੁਣ ਆਪਣਾ ਜਿਹੜਾ ਮੇਰਾ ਐਕਸਪੀਰੀਅੰਸ ਆ ਉਹ ਤਾਂ ਤੁਹਾਨੂੰ ਦੱਸ ਦਿੰਦਾ। ਫਸਟ ਵਨ ਜਿਹੜਾ ਮੈਂ ਤੁਹਾਨੂੰ ਦੱਸਾਂਗਾ ਉਹ ਹੈਗਾ upbeat.io। ਇਹ ਵੈਬਸਾਈਟ ਮੈਂ ਯੂਜ਼ ਕੀਤੀ ਹੈ, ਇਹਦਾ ਤਰੀਕਾਕਾਰ ਇਹ ਹੈ ਕਿ ਤੁਸੀਂ ਲੌਗਇਨ ਕਰੋਗੇ ਅਤੇ ਇਹਨਾਂ ਦੀ ਸਬਸਕ੍ਰਿਪਸ਼ਨ ਹੈ ਜਿਹੜੀ ਕਿ ਤੁਹਾਨੂੰ ਅਰਾਊਂਡ £6.99 ਪਰ ਮੰਥ ਦੇਣੀ ਪੈਂਦੀ ਹੈ।
ਇਹ ਕਿਸਮ ਦਾ ਰੋਲਿੰਗ ਕੰਟਰੈਕਟ ਹੁੰਦਾ ਹੈ ਐਵਰੀ ਮੰਥ ਤੁਹਾਡੇ ਅਕਾਊਂਟ ਦੇ ਵਿੱਚੋਂ ਤਕਰੀਬਨ 7 ਪਾਉਂਡ ਡਿਡਕਟ ਹੋ ਜਾਂਦੇ ਆ ਐਂਡ ਤੁਹਾਡੇ ਕੋਲ 1 ਮਹੀਨੇ ਦਾ ਹੋਰ ਲਾਇਸੈਂਸ ਹੁੰਦਾ ਹੈ ਜਦੋਂ ਤੁਹਾਡਾ ਦਿਲ ਕਰੇ ਤੁਸੀਂ ਨਾ ਆਪਣਾ ਡਾਇਰੈਕਟ ਡੈਬਿਟ ਕੈਂਸਲ ਕਰਾ ਦਿਓ ਇੱਥੋਂ ਆਪਣਾ ਅਕਾਊਂਟ ਰੋਕ ਦਿਓ ਤੁਸੀਂ ਤੁਹਾਡੀ ਯੂ ਡੂ ਨਾਟ ਓ ਐਨੀਥਿੰਗ ਟੂ ਦੈਮ ਇਹਦੇ 'ਚ ਮੁਖਤਲਿਫ ਕਿਸਮ ਦਾ ਮਿਊਜ਼ਿਕ ਅਵੇਲੇਬਲ ਹੈ ਤੁਸੀਂ ਮਿਊਜ਼ਿਕ ਨੂੰ ਸੁਣੋ ਵੈਬਸਾਈਟ ਦੇ ਉੱਤੇ ਤੁਸੀਂ ਤੁਹਾਨੂੰ ਪਸੰਦ ਆਉਂਦਾ ਹੈ ਉਹਨੂੰ ਡਾਊਨਲੋਡ ਕਰ ਲਓ ਆਪਣੀ ਵੀਡੀਓ ਦੇ ਵਿੱਚ ਇਸਤੇਮਾਲ ਕਰ ਲਓ ਜਦੋਂ ਤੁਸੀਂ ਇਹਨਾਂ ਦਾ ਕੰਟਰੈਕਟ ਬਾਏ ਕਰ ਲਓਗੇ ਤੁਹਾਨੂੰ ਇਸ ਵੈਬਸਾਈਟ ਦੇ ਉੱਤੇ ਜਾ ਕੇ ਆਪਣੇ ਯੂਟਿਊਬ ਅਕਾਊਂਟ ਦਾ ਲਿੰਕ ਦੇਣਾ ਪਏਗਾ ਉਹਦਾ ਮਤਲਬ ਇਹ ਹੋਏਗਾ ਉਹਦੇ ਨਾਲ ਇਹ ਵੈਬਸਾਈਟ ਨਾ ਆਈਡੈਂਟੀਫਾਈ ਕਰ ਲੈਗੀ ਕਿ ਤੁਹਾਡਾ ਯੂਟਿਊਬ ਦਾ ਚੈਨਲ ਕਿਹੜਾ ਆ ਫਿਰ ਜਦੋਂ ਤੁਸੀਂ ਇੱਥੋਂ ਲੈ ਕੇ ਮਿਊਜ਼ਿਕ ਆਪਣੇ ਉਸ ਚੈਨਲ ਦੇ ਉੱਤੇ ਲਾ ਚਲਾਓਗੇ ਨਾ ਤੇ ਇਹ ਤੁਹਾਨੂੰ ਕੋਈ ਸਟ੍ਰਾਈਕ ਨਹੀਂ ਕਰਨਗੇ ਮਤਲਬ ਤੁਹਾਨੂੰ ਨਾ ਇਹ ਅਲਾਓ ਕਰਨਗੇ ਕਿ ਤੁਸੀਂ ਮਿਊਜ਼ਿਕ ਯੂਜ਼ ਕਰ ਸਕਦੇ ਹੋ ਬਟ ਇਨ ਰਿਐਲਿਟੀ ਹੋਇਆ ਕੀ ਸੀ ਮੇਰੇ ਨਾਲ ਜਦੋਂ ਮੈਂ ਇਹਨਾਂ ਦਾ ਲਾਇਸੈਂਸ ਬਾਈ ਕੀਤਾ ਸੀ ਐਵਰੀ ਟਾਈਮ ਮੈਂ ਜਦੋਂ ਵੀ ਇਹਨਾਂ ਦਾ ਕੋਈ ਮਿਊਜ਼ਿਕ ਯੂਜ਼ ਕੀਤਾ ਐਵਰੀ ਟਾਈਮ ਸਟ੍ਰਾਈਕ ਆਈ ਅਤੇ ਉਹ ਤੋਂ ਮੈਂ ਨਾ ਫਿਰ ਤੰਗ ਆ ਕੇ ਇਹਨਾਂ ਦਾ ਪਤਾ ਨਹੀਂ ਸਿਸਟਮ ਦੇ ਵਿੱਚ ਕੀ ਮਸਲਾ ਸੀਗਾ ਲੇਕਿਨ ਮੈਂ ਉਸ ਤੋਂ ਤੰਗ ਆ ਕੇ ਨਾ ਮੈਂ ਇਹ ਲਾਇਸੈਂਸ ਮੈਂ ਕੈਂਸਲ ਕਰਤਾ ਸੀਗਾ ਇਹ ਵੈਬਸਾਈਟ ਨਾ ਕੁਆਇਟ ਨਿਊ ਆ ਇਹਨਾਂ ਦੀ ਕੁਲੈਕਸ਼ਨ ਵੀ ਕੋਈ ਇੰਨੀ ਜ਼ਿਆਦਾ ਨਹੀਂ ਹੈਗੀ ਬਟ ਅਗਰ ਤੁਸੀਂ ਕੁਛ ਬੈਟਰ ਚਾਹੁੰਦੇ ਹੋ ਫਰੀ ਰਿਸੋਰਸਿਸ ਤੋਂ ਦੈਨ ਤੁਸੀਂ ਕਹਿ ਸਕਦੇ ਹੋ ਕਿ ਇਹ ਕੁਛ ਬੈਟਰ ਆ ਔਰ ਪ੍ਰਾਈਸ ਵਾਈਜ਼ ਅਗਰ ਤੁਸੀਂ ਦੇਖੋ ਤਾਂ ਮੇਰੇ ਹਿਸਾਬ 'ਚ ਨਾ ਚੀਪੈਸਟ ਅਵੇਲੇਬਲ ਐਟ ਦ ਮੂਮੈਂਟ ਇਨ ਦਾ ਮਾਰਕੀਟ ਮੁਖਤਲਿਫ ਕਿਸਮ ਦੇ ਇਹਦੇ ਕੋਲ ਬਰਾਊਜ਼ਿੰਗ ਆਪਸ਼ਨਸ ਨੇ ਤੁਸੀਂ ਮਤਲਬ ਵੈਲੰਟਾਈਨ ਆ ਰਿਹਾ ਹੈ ਵੈਲੰਟਾਈਨ ਦੇ ਹਵਾਲੇ ਦੇ ਨਾਲ ਜਿਹੜੇ ਮਿਊਜ਼ਿਕ ਬੀਟਸ ਨੇ ਉਹ ਇੱਥੇ ਉਹਨਾਂ ਨੇ ਅਰੇਂਜ ਕੀਤੇ ਹੋਏ ਨੇ ਕਿਸੇ ਹੋਰ ਕਿਸਮ ਦੇ ਬੀਟਸ ਬੈਕਗਰਾਊਂਡ ਵਾਈਬਸ ਦੇ ਵਿੱਚ ਡਿਫਰੈਂਟ ਟਾਈਪਸ ਦੇ ਤੁਸੀਂ ਕਹਿ ਲਓ ਕਿ ਟਾਈਟਲਸ ਨੇ ਉਹਨਾਂ ਦੇ ਥਰੂ ਤੁਸੀਂ ਉਹਨੂੰ ਕਰ ਸਕਦੇ ਹੋ ਫਿਰ ਆਹ ਇੱਕ ਇਹਨਾਂ ਦਾ ਹੈਗਾ ਆ ਕਿ ਟੌਪ ਕ੍ਰੀਏਟਰਸ ਪਿਕ ਜਿਹੜਾ ਕਾਫੀ ਸਕਸੈਸਫੁਲ ਯੂਟਿਊਬਰਸ ਨੇ ਨਾ ਉਹ ਜਿਸ ਕਿਸਮ ਦੀ ਵੀਡੀਓਜ਼ ਜਿਸ ਕਿਸਮ ਦਾ ਮਿਊਜ਼ਿਕ ਲੈ ਰਹੇ ਨੇ ਇਸ ਵੈਬਸਾਈਟ ਤੋਂ ਉਹ ਕੁਲੈਕਸ਼ਨ ਵੀ ਅਵੇਲੇਬਲ ਆ ਸੋ ਇਹਨੂੰ ਮੈਂ ਪੇਡ ਵਰਜ਼ਨ ਦੇ ਵਿੱਚ ਮੈਂ ਥਰਡ ਰੈਂਕ ਕਰਾਂਗਾ ਠੀਕ ਆ ਅਗਰ ਤੁਹਾਡਾ ਬਜਟ ਇੰਨਾ ਜ਼ਿਆਦਾ ਨਹੀਂ ਹੈਗਾ ਤਾਂ 7 ਪਾਉਂਡ ਦੇ ਵਿੱਚ ਆਈ ਥਿੰਕ ਇਟਸ ਆਫਰਿੰਗ ਕੁਆਇਟ ਅ ਲੋਟ ਸੋ ਜਦੋਂ ਤੱਕ ਤੁਹਾਡੇ ਕੋਲ ਲਾਇਸੈਂਸ ਹੋਏਗਾ ਇਸ ਵੈਬਸਾਈਟ ਦਾ ਓਬਵੀਅਸਲੀ ਤੁਹਾਡੇ ਯੂਟਿਊਬ ਦਾ ਲਿੰਕ ਇਹਨਾਂ ਕੋਲ ਮੌਜੂਦ ਹੋਏਗਾ ਉਦੋਂ ਤੱਕ ਤੁਸੀਂ ਇਹਨਾਂ ਦਾ ਮਿਊਜ਼ਿਕ ਲੈ ਕੇ ਆਪਣੀ ਵੈਬਸਾਈਟ ਦੇ ਆਪਣੇ ਵੀਡੀਓ ਦੇ ਵਿੱਚ ਲਾ ਸਕਦੇ ਹੋ ਜਿਉਂ ਹੀ ਤੁਹਾਡਾ ਲਾਇਸੈਂਸ ਖਤਮ ਹੋ ਗਿਆ ਉਸ ਤੋਂ ਬਾਅਦ ਤੁਸੀਂ ਮਿਊਜ਼ਿਕ ਨਹੀਂ ਲੈ ਸਕਦੇ ਇੱਕ ਹੋਰ ਗੱਲ ਜਿਹੜੀ ਮੈਂ ਦੱਸਣੀ ਬਿਲਕੁਲ ਭੁੱਲ ਗਿਆ ਇਸ ਵੈਬਸਾਈਟ ਦੇ ਉੱਤੋਂ ਤੁਸੀਂ ਬਗੈਰ ਪੇਮੈਂਟ ਕੀਤਿਆਂ ਵੀ ਮਿਊਜ਼ਿਕ ਯੂਜ਼ ਕਰ ਸਕਦੇ ਹੋ ਲੇਕਿਨ ਉਸ ਸੂਰਤ 'ਚ ਤੁਹਾਨੂੰ ਨਾ ਕ੍ਰੈਡਿਟ ਦੇਣਾ ਪੈਂਦਾ ਹੈ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਕਿ ਇਹ ਮਿਊਜ਼ਿਕ ਤੁਸੀਂ ਆ ਬੀਟ ਤੋਂ ਲਿਆ ਆ ਆਹ ਸਿੰਗਰ ਆ ਆਹ ਜਨਾਬ ਪ੍ਰੋਪਰ ਰੀਸੋਰਸ ਆ ਉਹ ਕ੍ਰੈਡਿਟ ਬੇਸਿਕਲੀ ਕੀ ਆ ਜਦੋਂ ਤੁਸੀਂ ਵੀਡੀਓ ਡਾਊਨਲੋਡ ਕਰੋਗੇ ਨਾ ਇੱਥੇ ਬੋਟਮ ਦੇ ਵਿੱਚ ਉਹ ਕ੍ਰੈਡਿਟ ਅਪੀਅਰ ਹੋਏਗਾ ਤੁਸੀਂ ਉਹਨੂੰ ਕਾਪੀ ਕਰ ਲੈਣਾ ਆ ਅਤੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਐਡ ਕਰ ਦੇਣਾ ਅੱਛਾ ਜੀ ਹੁਣ ਗੱਲ ਕਰਦੇ ਹਾਂ ਜਿਹੜਾ ਮੋਸਟ ਫੇਮਸ ਪੇਡ ਰਿਸੋਰਸ ਆ ਨਾ ਯੂਟਿਊਬਰਸ ਦਾ ਫੇਵਰੇਟ ਹਰ ਸਕਸੈਸਫੁਲ ਯੂਟਿਊਬਰ ਆਪਣੀ ਐਵਰੀ ਅਦਰ ਵੀਡੀਓਜ਼ ਦੇ ਵਿੱਚ ਨਾ ਇਹਦੀ ਸਪੋਂਸਰਸ਼ਿਪ ਦੇ ਨਾਲ ਵੀਡੀਓਜ਼ ਬਣਾ ਰਿਹਾ ਹੁੰਦਾ ਇਹ ਹੈਗੀ ਹੈ ਜੀ ਐਪੀਡੈਮਿਕ ਸਾਊਂਡ ਇਹ ਸਵੀਡਿਸ਼ ਬੇਸਡ ਕੰਪਨੀ ਆ ਬੜਾ ਹੀ ਇਹਨਾਂ ਕੋਲ ਜ਼ਖੀਰਾ ਆ ਮਿਊਜ਼ਿਕ ਦਾ ਨਾ ਸਿਰਫ ਮਿਊਜ਼ਿਕ ਬਲਕਿ ਸਾਊਂਡ ਇਫੈਕਟਸ ਔਰ ਜਿੱਥੇ ਤੱਕ ਮੇਰਾ ਖਿਆਲ ਆ ਇਹਨਾਂ ਕੋਲ ਨਾ ਪਿਕਸਾ ਬੇਂਗੋ ਵੀਡੀਓ ਫੁਟੇਜ ਵੀ ਅਵੇਲੇਬਲ ਨੇ ਲੇਕਿਨ ਤੁਸੀਂ ਕਿਸ ਕਿਸਮ ਦਾ ਲਾਇਸੈਂਸ ਲੈਣਾ ਆ ਉਹਦੇ ਹਿਸਾਬ ਨਾਲ ਪ੍ਰਾਈਸਿਸ ਵੇਰੀ ਕਰਦੀਆਂ ਨੇ ਅਗਰ ਤੁਸੀਂ ਸਿਰਫ ਆਡੀਓ ਦਾ ਲੈਣਾ ਮਿਊਜ਼ਿਕ ਦਾ ਉਹ ਮੇਰੇ ਕੋਲ ਪ੍ਰਾਈਸ ਡਿਫਰੈਂਸ ਆ ਡਿਫਰੈਂਟ ਆ ਅਗਰ ਉਹਦੇ ਨਾਲ ਤੁਸੀਂ ਸਾਊਂਡ ਇਫੈਕਟਸ ਵੀ ਲੈਣੇ ਨੇ ਉਹ ਥੋੜ੍ਹੇ ਜਿਹਾ ਹੋਰ ਇਨਕਰੀਜ਼ ਹੋ ਜਾਂਦੀ ਆ ਅਗਰ ਤੁਸੀਂ ਫੁਟੇਜ ਵੀ ਲੈਣੀ ਹੈ ਵੀਡੀਓ ਫੁਟੇਜ ਫਿਰ ਉਹ ਸਭ ਤੋਂ ਜ਼ਿਆਦਾ ਆ ਫਿਰ ਡਿਫਰੈਂਟ ਟਾਈਪ ਦੇ ਲੈਸ ਲਾਇਸੈਂਸਿਸ ਨੇ ਅਗਰ ਤੁਸੀਂ ਪਰਸਨਲ ਲੈਣਾ ਆ ਉਹਦੀ ਹੋਰ ਆ ਕਮਰਸ਼ਲ ਲੈਣਾ ਆ ਉਹਦੀ ਹੋਰ ਆ ਇੱਕ ਚੀਜ਼ ਜਿਹੜੀ ਇਹ ਆਫਰ ਕਰਦੇ ਨੇ ਉਹ ਆਫਰ ਕਰਦੇ ਨੇ 30 days ਫਰੀ ਟ੍ਰਾਇਲ ਅਗਰ ਤੁਸੀਂ ਜਸਟ ਟਰਾਈ ਕਰਨਾ ਚਾਹ ਰਹੇ ਹੋ ਨਾ ਕਿ ਇਹਦੀ ਸਰਵਿਸ ਕੈਸੀ ਹੈ ਇਹਦੀ ਕੁਲੈਕਸ਼ਨ ਕੈਸੀ ਆ ਇਸ ਵੈਬਸਾਈਟ ਦੇ ਉੱਤੇ ਦੈਨ ਤੁਸੀਂ ਸਾਈਨ ਅਪ ਕਰ ਸਕਦੇ ਹੋ 30 days ਦੇ ਫਰੀ ਟ੍ਰਾਇਲ 'ਤੇ ਔਰ ਉਸ ਦੌਰਾਨ ਤੁਸੀਂ ਜਿੰਨਾ ਵੀ ਇੱਥੋਂ ਗਾਣੇ ਡਾਊਨਲੋਡ ਕਰੋਗੇ ਆਪਣੀ ਵੀਡੀਓਜ਼ ਦੇ ਵਿੱਚ ਚਲਾਓਗੇ ਉਹ ਕਿਸੇ ਕਿਸਮ ਦੀ ਕੋਈ ਕਾਪੀ ਸਟ੍ਰਾਈਕ ਜਨਰੇਟ ਨਹੀਂ ਕਰਨਗੀਆਂ ਯੂਟਿਊਬ ਦੇ ਉੱਤੇ ਲੇਕਿਨ ਉਸ ਤੋਂ ਬਾਅਦ ਤੁਹਾਨੂੰ ਓਬਵੀਅਸਲੀ ਲਾਇਸੈਂਸ ਬਾਈ ਕਰਨਾ ਪਏਗਾ ਇੱਕ ਜਿਹੜਾ ਪ੍ਰੋਬਲਮ ਮੈਂ ਫੇਸ ਕੀਤਾ ਸੀ ਇਸ ਵੈਬਸਾਈਟ ਦੇ ਉੱਤੇ ਮੈਂ ਵੀ ਇੱਥੇ ਫਰੀ ਲਾਇਸੈਂਸ ਫਰੀ ਯੂਜ਼ ਕੀਤਾ ਸੀਗਾ ਫਿਰ ਮੈਂ 1-2 ਮਹੀਨੇ ਪੇਡ ਵੀ ਕੀਤਾ ਲੇਕਿਨ ਨਾ ਜਿਹੜਾ ਮੇਰਾ ਪ੍ਰੋਬਲਮ ਸੀਗਾ ਮੇਰਾ ਪ੍ਰੋਬਲਮ ਇਹ ਸੀਗਾ ਕਿ ਇਹਦੇ 'ਚ ਨਾ ਤੁਸੀਂ ਉੱਦਾਂ ਹੀ ਆਪਣੇ ਯੂਟਿਊਬ ਚੈਨਲ ਦਾ ਲਿੰਕ ਦੇਣਾ ਆ ਫਿਰ ਜਦੋਂ ਤੁਸੀਂ ਉਸ ਲਿੰਕਡ ਚੈਨਲ ਦੇ ਉੱਤੇ ਮਿਊਜ਼ਿਕ ਯੂਜ਼ ਕਰੋਗੇ ਇਸ ਵੈਬਸਾਈਟ ਦਾ ਐਪੀਡੈਮਿਕ ਸਾਊਂਡ ਦਾ ਤਾਂ ਕਿਸੇ ਕਿਸਮ ਦੀ ਕੋਈ ਸਟ੍ਰਾਈਕ ਨਹੀਂ ਆਏਗੀ ਜਿਉਂ ਹੀ ਤੁਸੀਂ ਲਾਇਸੈਂਸ ਖਤਮ ਕੀਤਾ ਉਸ ਤੋਂ ਬਾਅਦ ਤੁਸੀਂ ਕਿਸੇ ਕਿਸਮ ਦਾ ਕੋਈ ਮਿਊਜ਼ਿਕ ਇਸ ਵੈਬਸਾਈਟ ਤੋਂ ਨਹੀਂ ਲੈ ਸਕਦੇ ਕੁਆਇਟ ਈਜ਼ੀ ਟੂ ਯੂਜ਼ ਆ ਵੈਬਸਾਈਟ ਮਤਲਬ ਬਰਾਊਜ਼ਿੰਗ ਵਗੈਰਾ ਜਿਹੜੀ ਤੁਸੀਂ ਕਰਨੀ ਆ ਅਗਰ ਮੈਂ ਤੁਹਾਨੂੰ ਇਹਨਾਂ ਦੀ ਪ੍ਰਾਈਸਿੰਗ ਦਿਖਾਵਾਂ ਪ੍ਰਾਈਸਿੰਗ ਤੁਸੀਂ ਦੇਖੋ ਅਗਰ ਤੁਸੀਂ ਪਰਸਨਲ ਯੂਜ਼ ਕਰਨਾ ਆ ਤਾਂ 8 ਪਾਉਂਡ ਪਰ ਮੰਥ ਆ ਅਨਲਿਮਿਟਡ ਡਾਊਨਲੋਡ ਅਗਰ ਤੁਸੀਂ ਕਮਰਸ਼ੀਅਲ ਕਰਨਾ ਆ ਉਹਦੇ 20 ਪਾਊਂਡ ਆ ਅਗਰ ਕੋਈ ਐਂਟਰਪ੍ਰਾਈਜ਼ ਆ ਹੁਣ ਪਤਾ ਨਹੀਂ ਕੀ ਚੀਜ਼ ਆ ਉਹਦੇ ਵਾਸਤੇ ਤੁਹਾਨੂੰ ਸਪੈਸ਼ਲ ਕਸਟਮਾਈਜ਼ਡ ਕੋਟ ਕਰਨਗੇ ਉਹਦੇ ਵਾਸਤੇ ਤੁਹਾਨੂੰ ਇਹਨਾਂ ਨਾਲ ਕੰਟੈਕਟ ਕਰਨਾ ਪਏਗਾ ਲੇਕਿਨ
ਅਗਰ ਤੁਸੀਂ ਇਹਨੂੰ ਟਰਾਈ ਕਰਨਾ ਹੈ ਦੈਨ ਆਈ ਥਿੰਕ ਦੈਟਸ ਪਰਸਨਲ ਯੂਜ਼ ਵਾਸਤੇ ਗੁੱਡ ਇਨਫ ਆ। ਇਹਦੇ 'ਤੇ ਜਿਹੜਾ ਕੁਲੈਕਸ਼ਨ ਹੈ ਨਾ ਅਮਾਊਂਟ ਆਫ ਸਾਊਂਡ ਟਰੈਕਸ ਮਿਊਜ਼ਿਕ ਉਹ ਕਿਹਾ ਜਾਂਦਾ ਕਿ ਜੀ ਬਹੁਤ ਜ਼ਿਆਦਾ ਆ। ਤਰੀਕੇਕਾਰ ਸੇਮ ਆ, ਤੁਸੀਂ ਜਦੋਂ ਬਰਾਊਜ਼ ਕਰਦੇ ਹੋ ਡਿਫਰੈਂਟ ਤਰੀਕੇ ਦੇ ਨਾਲ ਮਤਲਬ ਬਰਾਊਜ਼ਿੰਗ ਕਰ ਸਕਦੇ ਹੋ। ਅਗਰ ਤੁਸੀਂ ਵੀਡੀਓ ਟਾਈਪ ਦੇ ਨਾਲ ਕਰਨੀ ਹੈ ਤੁਹਾਨੂੰ ਮਿਲ ਜਾਏਗੀ ਕਿ ਜਨਾਬ ਤੁਸੀਂ ਡਾਕੂਮੈਂਟਰੀ ਵਾਸਤੇ, ਮੂਵੀ ਵਾਸਤੇ, ਵਲੋਗ ਵਾਸਤੇ, ਟਰੈਵਲ ਵਾਸਤੇ, ਕਿਸੇ ਵੀ ਕਿਸਮ ਦਾ ਤੁਹਾਡਾ ਕੋਨਸੈਪਟ ਹੈ ਤੁਸੀਂ ਉਹਦੇ ਹਿਸਾਬ ਨਾਲ ਬਰਾਊਜ਼ਿੰਗ ਕਰ ਸਕਦੇ ਹੋ। ਅਗਰ ਤੁਹਾਨੂੰ ਮੂਡ ਦੇ ਹਿਸਾਬ ਨਾਲ ਚਾਹੀਦੀ ਹੈ, ਜਨਾਬ ਬ੍ਰਾਈਟ ਹੈ, ਹੈਪੀ ਹੈ, ਸੈਡ ਹੈ, ਉਸ ਕਿਸਮ ਦੀਆਂ ਆਪਸ਼ਨਸ ਅਵੇਲੇਬਲ ਨੇ। ਤੋ ਬਰਾਊਜ਼ਿੰਗ ਦੇ ਹਵਾਲੇ ਨਾਲ ਕਾਫੀ ਆਪਸ਼ਨਸ ਅਵੇਲੇਬਲ ਨੇ ਇੱਥੇ, ਔਰ ਸਮਝਿਆ ਜਾਂਦਾ ਹੈ ਕਿ ਇਹਨਾਂ ਦੀ ਕੁਲੈਕਸ਼ਨ ਜਿਹੜੀ ਉਹ ਸਭ ਤੋਂ ਜ਼ਿਆਦਾ ਆ। ਲੇਕਿਨ ਮੇਰਾ ਮਸਲਾ ਇਹ ਹੈ ਕਿ ਜਦੋਂ ਤੱਕ ਤੁਸੀਂ ਇਹਨਾਂ ਦਾ ਲਾਇਸੈਂਸ ਬਾਈ ਕੀਤਾ ਹੋਇਆ ਉਦੋਂ ਤੱਕ ਤੁਸੀਂ ਇੱਥੋਂ ਮਿਊਜ਼ਿਕ ਲੈ ਕੇ ਅਤੇ ਚੜਾ ਸਕਦੇ ਹੋ ਵੀਡੀਓ ਦੇ ਉੱਤੇ। ਜਿਉਂ ਹੀ ਤੁਹਾਡਾ ਲਾਇਸੈਂਸ ਖਤਮ ਹੋਇਆ ਤੁਸੀਂ ਉਸ ਤੋਂ ਬਾਅਦ ਨਹੀਂ ਕਰ ਸਕਦੇ। ਈਵਨ ਦੋ ਜਿਹੜਾ ਤੁਸੀਂ ਮਿਊਜ਼ਿਕ ਪਹਿਲਾਂ ਤੋਂ ਡਾਊਨਲੋਡ ਕੀਤਾ ਹੋਇਆ ਤੁਸੀਂ ਉਹ ਵੀ ਦੁਬਾਰਾ ਆਪਣੀ ਵੀਡੀਓ ਦੇ ਵਿੱਚ ਯੂਜ਼ ਨਹੀਂ ਕਰ ਸਕਦੇ ਅਗਰ ਤੁਹਾਡਾ ਲਾਇਸੈਂਸ ਖਤਮ ਹੋ ਗਿਆ। ਸੋ ਇਹ ਇਹਦਾ ਡਰਾਬੈਕ ਆ। ਲੇਕਿਨ ਪ੍ਰਾਈਸ ਵਾਈਜ਼ ਤੁਸੀਂ ਦੇਖੋ ਇਹ ਉਸ ਤੋਂ ਥੋੜ੍ਹਾ ਇੱਕ ਪਾਉਂਡ ਜ਼ਿਆਦਾ ਹੈ ਅਪਬੀਟ ਤੋਂ, ਲੇਕਿਨ ਕੁਆਇਟ ਔਰ ਰਾਈਟ ਆ। ਇਹਨਾਂ ਦੀ ਕੁਲੈਕਸ਼ਨ ਜਿਹੜੀ ਆ ਉਹ ਅਪਬੀਟ ਤੋਂ ਮਿਲੀਅਨ ਟਾਈਮ ਜ਼ਿਆਦਾ ਹੈ। ਮਿਲੀਅਨ ਟਾਈਮਸ ਮੈਂ ਐਵੇਂ ਹੀ ਕਹਿਤਾ, ਬਹੁਤ ਜ਼ਿਆਦਾ ਹੈ। ਫਾਈਨਲੀ ਹੁਣ ਗੱਲ ਕਰਦੇ ਹਾਂ ਉਸ ਵੈਬਸਾਈਟ ਦੀ ਜਿਹੜੀ ਮੈਂ ਐਜ਼ ਵੀ ਸਪੀਕ ਐਟ ਦ ਮੋਮੈਂਟ ਮੈਂ ਯੂਜ਼ ਕਰ ਰਿਹਾ ਹਾਂ, ਔਰ ਤੁਸੀਂ ਕਹਿ ਸਕਦੇ ਹੋ ਕਿ ਹੁਣ ਤੱਕ ਦੀ ਇਹ ਮੇਰੀ ਸਭ ਤੋਂ ਫੇਵਰੇਟ ਆ। ਇਹਦਾ ਨਾਮ ਹੈ ਜੀ artlist.io। ਵੈਬਸਾਈਟ ਕੁਆਇਟ ਉੱਦਾਂ ਹੀ ਆ ਜਿੱਦਾਂ ਦੀ ਉਹਦੀ ਆ ਐਪੀਡੈਮਿਕ ਸਾਊਂਡ ਦੀ, ਬਟ ਇਹਦਾ ਜਿਹੜਾ ਸਭ ਤੋਂ ਵੱਡਾ ਫਾਇਦਾ ਮੈਂ ਫੀਲ ਕੀਤਾ ਨਾ, ਇਹਦੇ 'ਚ ਤੁਸੀਂ ਜਿਹੜਾ ਗਾਣਾ ਇੱਕ ਵਾਰੀ ਡਾਊਨਲੋਡ ਕਰ ਲਿਆ ਨਾ, ਦੈਟਸ ਯੋਰਸ ਐਂਡ ਯੋਰਸ ਫੋਰ ਐਵਰ। ਡਜ਼ੰਟ ਮੈਟਰ ਕਿ ਤੁਸੀਂ ਇਹਨਾਂ ਦਾ ਲਾਇਸੈਂਸ ਤੋਂ ਐਕਸਪਾਇਰ ਹੋ ਗਿਆ ਜਿਹੜਾ ਤੁਸੀਂ ਬਾਈ ਕੀਤਾ ਸੀਗਾ, ਉਸ ਤੋਂ ਬਾਅਦ ਵੀ ਤੁਸੀਂ ਉਹ ਗਾਣਾ ਜਿਹੜਾ ਤੁਸੀਂ ਡਾਊਨਲੋਡ ਕੀਤਾ ਹੋਇਆ ਸੀ ਉਹਨੂੰ ਤੁਸੀਂ ਆਪਣੀ ਵੀਡੀਓਜ਼ 'ਚ ਇਸਤੇਮਾਲ ਕਰ ਸਕਦੇ ਹਾਂ। ਲੇਕਿਨ ਇੱਕ ਜਿਹੜਾ ਇਹਨਾਂ ਦਾ ਬਿਗੈਸਟ ਡਰਾਬੈਕ ਹੈ ਨਾ, ਅਗਰ ਮੈਂ ਤੁਹਾਨੂੰ ਪ੍ਰਾਈਸਿੰਗ ਦਿਖਾਵਾਂ, ਪ੍ਰਾਈਸਿੰਗ ਇਹਨਾਂ ਦੀ ਜ਼ਾਹਿਰ ਆ ਆਸਟ੍ਰੇਲੀਅਨ ਵੈਬਸਾਈਟ ਆ ਡਾਲਰਾਂ ਦੇ ਵਿੱਚ ਆ। ਪਰਸਨਲ ਜਿਹੜਾ ਹੈ ਨਾ ਲਾਇਸੈਂਸ ਉਹ ਤਕਰੀਬਨ $10 ਪਰ ਮੰਥ ਕਰਦਾ ਆ, ਲੇਕਿਨ ਉਹ $9-$10 ਤੁਹਾਨੂੰ ਤਾਂ ਪਏਗਾ ਜੇ ਤੁਸੀਂ ਨਾ ਐਨੂਅਲੀ ਪੇਮੈਂਟ ਕਰੋ। ਅਗਰ ਮਤਲਬ ਤੁਸੀਂ ਸਾਰੇ ਸਾਲ ਦੀ ਪੇਮੈਂਟ ਹੁਣੇ ਕਰੋ ਨਾ, ਫਿਰ ਉਹਦੀ ਕੋਸਟ ਮੰਥਲੀ £10 ਹੋਏਗੀ। ਅਗਰ ਤੁਸੀਂ ਮਹੀਨੇ ਦੀ ਮਹੀਨੇ ਜਾਣਾ ਆ ਫਿਰ ਉਹਦੀ ਤਕਰੀਬਨ $15 ਬਣਦੀ ਆ। ਫਿਰ ਦੂਸਰਾ ਇੱਕ ਉਹਨਾਂ ਦਾ ਹੈਗਾ ਅਨਲਿਮਿਟਡ, ਉਹਦੇ 'ਚ ਹੈਗੀ ਹੈ ਪ੍ਰਾਈਸ $16.60 $16.6, ਲੇਕਿਨ ਉਹ ਬਿੱਲ ਐਨੂਅਲੀ ਹੋਏਗਾ ਅਤੇ ਉਹ ਅਰਾਊਂਡ ਨਾ ਤੁਸੀਂ 16.60 ਨੂੰ ਅਗਰ 12 ਨਾਲ ਜ਼ਰਬ ਦਿਓ ਅਰਾਊਂਡ $200 ਬਣਦੇ ਨੇ, ਜਿਹੜੇ ਤੁਹਾਨੂੰ ਨਾ ਵਨ ਆਫ ਚਾਰਜ ਕਰਨਗੇ। ਉਹਦੇ ਨਾਲ ਫਿਰ ਇਹ ਹੋਏਗਾ ਕਿ ਤੁਸੀਂ ਬਸ ਇੱਕ ਵਾਰੀ ਹੁਣ ਪੇਮੈਂਟ ਕਰਤੀ, ਅਗਲੀ ਪੇਮੈਂਟ ਥੋੜ੍ਹੀ ਸਾਲ ਬਾਅਦ ਆਉਣੀ ਆ। ਲੇਕਿਨ ਉਸ ਦੌਰਾਨ ਤੁਸੀਂ ਕਰ ਕੀ ਸਕਦੇ ਹੋ, ਉਸ ਦੌਰਾਨ ਤੁਸੀਂ ਜਨਾਬ ਜਿੰਨੇ ਮਰਜ਼ੀ ਟਰੈਕ ਡਾਊਨਲੋਡ ਕਰੋ, ਉਹ ਜਨਾਬ ਇੱਕ ਸਾਲ ਤੁਸੀਂ ਅਗਰ ਡਾਊਨਲੋਡ ਕਰ ਲਏ ਨੇ ਅਤੇ ਅਗਲੇ ਪਤਾ ਨਹੀਂ ਕਿੰਨੇ ਸਾਲਾਂ ਵਾਸਤੇ ਤੁਹਾਡੇ ਕੋਲ ਸਟਾਕ ਇਕੱਠਾ ਹੋ ਜਾਣਾ, ਤੁਸੀਂ ਆਪਣੀ ਵੀਡੀਓ ਦੇ ਵਿੱਚ ਵਾਰ ਵਾਰ ਇਸਤੇਮਾਲ ਕਰ ਸਕਦੇ ਹੋ। ਸਿਰਫ ਇਸ ਵਾਸਤੇ ਕਿਉਂਕਿ ਇਹ ਵੀਡੀਓ ਇਹ artlist.io ਅਲਾਓ ਕਰਦੀ ਆ ਕਿ ਜਿਹੜਾ ਤੁਸੀਂ ਗਾਣਾ ਇੱਕ ਵਾਰੀ ਆਪਣੀ ਲਾਇਸੈਂਸ ਦੀ ਡਿਊਰੇਸ਼ਨ ਦੇ ਦੌਰਾਨ ਵੈਬਸਾਈਟ ਤੋਂ ਡਾਊਨਲੋਡ ਕੀਤਾ ਉਹ ਤੁਹਾਡਾ ਆ, ਐਂਡ ਤੁਹਾਡਾ ਆ ਔਰ ਤੁਹਾਡਾ ਆ ਹਮੇਸ਼ਾ ਵਾਸਤੇ। ਸੋ ਦੈਟਸ ਦਾ ਬਿਊਟੀ ਆਫ ਇਟ। ਵੈਬਸਾਈਟ ਮੈਂ ਜਿਵੇਂ ਦੱਸਿਆ ਕਿ ਉੱਦਾਂ ਹੀ ਆ ਜਿੱਦਾਂ ਐਪੀਡੈਮਿਕ ਸਾਊਂਡ ਦੀ ਆ, ਮੁਖਤਲਿਫ ਕਿਸਮ ਦੇ ਤੁਸੀਂ ਮੂਡ ਵਾਈਜ਼ ਮਿਊਜ਼ਿਕ ਨੂੰ ਸਰਚ ਕਰਨਾ ਆ ਉਹ ਕਰ ਸਕਦੇ ਹੋ। ਅਗਰ ਤੁਸੀਂ ਜੈਨਰੇ ਟਾਈਪ ਕਰਨਾ ਹੈ ਉਹ ਕਰ ਲਓ। ਵੀਡੀਓ ਦਾ ਥੀਮ ਮੈਂ ਜਿੱਦਾਂ ਤੁਹਾਨੂੰ ਦੱਸਿਆ ਸੀਗਾ ਕਿ ਤੁਸੀਂ ਬਿਜ਼ਨਸ ਵੀਡੀਓ ਬਣਾਉਣੀ ਹੈ, ਟੈਕਨੋਲੋਜੀ ਬੇਸਡ ਵੀਡੀਓ ਚੈਨਲ ਹੈ ਤੁਹਾਡਾ, ਤੁਸੀਂ ਐਜੂਕੇਸ਼ਨ ਕਰਨੀ ਆ, ਵੈਡਿੰਗ ਦੇ ਕਰਨੇ ਆ, ਤਾਂ ਜਿੱਥੇ ਵੀ ਤੁਸੀਂ ਕਲਿੱਕ ਦਿਓਗੇ ਉਸ ਥੀਮ ਦੇ ਨਾਲ ਰਿਲੇਟਡ ਨਾ ਮਿਊਜ਼ਿਕ ਟਰੈਕਸ ਆ ਜਾਣਗੇ। ਮਿਊਜ਼ਿਕ ਟਰੈਕ ਨੂੰ ਤੁਸੀਂ ਸੁਣੋ, ਤੁਹਾਨੂੰ ਪਸੰਦ ਆਉਂਦਾ ਆ ਉਹਦਾ ਜਨਾਬ ਡਾਊਨਲੋਡ ਕਰ ਲਓ। ਉਹਨੂੰ ਡਾਊਨਲੋਡ ਕਰਨ ਵਾਸਤੇ MP3 ਔਰ ਆਈ ਥਿੰਕ WMV ਸਮਥਿੰਗ ਜਿਹੜਾ ਐਕਸਟੈਂਸ਼ਨ ਹੁੰਦੀ ਆ ਉਹ ਅਵੇਲੇਬਲ ਹੁੰਦੀ ਆ, ਅਤੇ ਉਹਦੇ ਕਿਸੇ ਵੀ ਜਿਹੜੀ ਤੁਹਾਨੂੰ ਸੂਟ ਕਰਦੀ ਹੈ, ਮੈਜੋਰਿਟੀ ਆਈ ਥਿੰਕ MP3 ਸੂਟ ਕਰਦੀ ਲੋਕਾਂ ਨੂੰ, MP3 ਦੇ ਵਿੱਚ ਉਹਨੂੰ ਡਾਊਨਲੋਡ ਕਰੋ, ਆਪਣਾ ਜਨਾਬ ਆਪਣੀ ਸੇਵ ਕਰਕੇ ਰੱਖ ਲਓ ਔਰ ਆਪਣੇ ਵੀਡੀਓਜ਼ ਦੇ ਵਿੱਚ ਇਸਤੇਮਾਲ ਕਰੋ ਜਿੰਨੀ ਵੀ ਦਫ਼ਾ ਅਸੀਂ ਇਸਤੇਮਾਲ ਕਰਨਾ ਚਾਹੁੰਦੇ ਹਾਂ। ਸੋ ਇਹ ਜਨਾਬ ਮੇਰਾ ਲਿਮਿਟਿਡ ਜਿਹਾ ਨੌਲੇਜ ਅਬਾਊਟ ਮਿਊਜ਼ਿਕ ਟਰੈਕਸ ਫੋਰ ਯੂਟਿਊਬ ਵੀਡੀਓਜ਼। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਆ ਪਲੀਜ਼ ਲਾਈਕ, ਸ਼ੇਅਰ ਐਂਡ ਕਮੈਂਟ, ਔਰ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਾਲੇ ਤੱਕ ਦੈਨ ਪਲੀਜ਼ ਸਬਸਕ੍ਰਾਈਬ ਟੂ ਮਾਈ ਚੈਨਲ। ਤੁਹਾਡੇ ਨਾਲ ਮੁਲਾਕਾਤ ਹੋਗੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਅੱਲਾ ਹਾਫਿਜ਼।